ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਦੇ ਵੱਲੋਂ 75 ਅਗਸਤ ਤੱਕ ਦੇ ਪਲਾਟ ਦੇ ਨਕਸ਼ੇ ਮੁਫਤ ਬਣਾ ਕੇ ਦੇਣ ਦਾ ਐਲਾਨ। ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਦੇ ਵੱਲੋਂ 75 ਅਗਸਤ ਤੱਕ ਦੇ ਪਲਾਟ ਦੇ ਨਕਸ਼ੇ ਮੁਫਤ ਬਣਾ ਕੇ ਦਿੱਤੇ ਜਾਣਗੇ। ਇਸ ਗੱਲ ਦਾ ਐਲਾਨ ਐਸੋਸੀਏਸ਼ਨ ਦੇ ਵੱਲੋਂ ਕੀਤਾ ਗਿਆ ਅਤੇ ਨਾਲ ਹੀ ਇਸ ਦੀ ਜਾਣਕਾਰੀ ਦੇਣ ਲਈ ਲੁਧਿਆਣਾ ਵਿੱਚ ਛੇਤੀ ਹੀ ਕੈਂਪ ਲਗਾਇਆ ਜਾਵੇਗਾ ਅਤੇ ਲੋਕਾਂ ਨੂੰ ਦੱਸਿਆ ਜਾਵੇਗਾ ਕਿ ਜੋ ਆਰਕੀਟੈਕਟ ਐਸੋਸੀਏਸ਼ਨ ਦਾ ਮੈਂਬਰ ਹੈ ਉਹ ਕਿਸੇ ਵੱਲੋਂ ਵੀ ਨਕਸ਼ਾ ਬਣਾਉਣ ਲਈ ਕੋਈ ਪੈਸਾ ਨਹੀਂ ਲਵੇਗਾ। ਐਸੋਸੀਏਸ਼ਨ ਦੇ ਨਾਲ ਹੀ ਆਉਣ ਵਾਲੇ ਨਗਰ ਨਿਗਮ ਚੋਣ ਵਿੱਚ ਉਹਨਾਂ ਉਮੀਦਵਾਰਾਂ ਨੂੰ ਜਿਤਾਉਣ ਦੀ ਗੱਲ ਆਖੀ ਜੋ ਲੁਧਿਆਣਾ ਵਿੱਚ ਨਜਾਇਜ਼ ਉਸਾਰੀ ਨੂੰ ਰੋਕਣ ਦਾ ਵਚਨ ਦੇਵੇਗਾ ਅਤੇ ਐਸੋਸੀਏਸ਼ਨ ਉਸ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਕਰੇਗੀ। ਐਸੋਸੀਏਸ਼ਨ ਦੇ ਬਿਹਾਫ 'ਤੇ ਅੱਜ ਕਰਮਜੀਤ ਸਰ ਨੇ ਜਿਸ ਤਰ੍ਹਾਂ ਕਿ ਅਨਾਊਂਸ ਕੀਤਾ ਕਿ ਅਸੀਂ ਗਰੀਬ ਜਨਤਾ ਨੂੰ ਫ੍ਰੀ ਨਕਸ਼ੇ ਬਣਾ ਕੇ ਦੇਣ ਦਾ ਮੁੱਦਾ ਚੁੱਕਿਆ ਅਤੇ ਉਹਦੇ ਵਿੱਚ ਪੂਰੀ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਇਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਅੱਜ ਇਹ ਅਨਾਊਂਸ ਕਰਦੇ ਹਾਂ ਕਿ ਜਿੰਨੇ ਵੀ 75 ਗਜ ਤੋਂ ਜਾਂ ਉਸ ਤੋਂ ਥੱਲੇ ਦੇ ਪਲਾਟ ਦੇ ਜਿਹੜੇ ਲੋਕ ਕੀ ਆਰਕੀਟੈਕਟ ਨੂੰ ਅਫੋਰਡ ਨਹੀਂ ਕਰ ਸਕਦੇ ਉਹ ਸੋਚਦੇ ਹਾਂ ਕਿ ਆਰਕੀਟੈਕਟ ਬਹੁਤ ਪੈਸੇ ਲੈਂਦਾ ਇਸ ਕਰਕੇ ਜਾਂਦੇ ਹੀ ਨਹੀਂ ਉਹਨਾਂ ਦੇ ਕੋਲ ਅਤੇ ਗਲਤ ਹੱਥਾਂ ਦੇ ਵਿੱਚ ਚਲੇ ਜਾਂਦੇ ਹੈ ਅਤੇ ਅਸੀਂ ਅੱਜ ਤੋਂ ਇਹ ਪ੍ਰੋਮਿਸ ਕਰਦੇ ਹਾਂ ਕਿ 75 ਗਜ ਤੱਕ ਦੇ ਪਲਾਟ ਦੀ ਅਸੀਂ ਕਦੇ ਕੋਈ ਫੀਸ ਨਹੀਂ ਲਵਾਂਗੇ ਅਤੇ ਬਹੁਤ ਜਲਦੀ ਅਸੀਂ ਲੁਧਿਆਣੇ 'ਚ ਕੈਂਪ ਲਗਾਵਾਂਗੇ ਔਰ ਸਾਰੇ ਲੋਕਾਂ ਨੂੰ ਅਸੀਂ ਹਿਦਾਇਤ ਕਰਾਂਗੇ ਕਿ ਤੁਸੀਂ ਆ ਕੇ ਕਿਸੇ ਵੀ ਆਰਕੀਟੈਕਟ ਜਿਹੜਾ ਕਿ ਐਲਏ ਦਾ ਮੈਂਬਰ ਹੈ ਉਹਦੇ ਕੋਲੋਂ ਤੁਸੀਂ ਇਹ ਸੁਵਿਧਾ ਮੁਫਤ ਪ੍ਰਾਪਤ ਕਰ ਸਕਦੇ ਹੋ 75 ਗਜ ਤੱਕ ਦੇ ਪਲਾਟ ਦਾ ਕੋਈ ਵੀ ਨਕਸ਼ਾ ਬਣਾਉਣ ਦੀ ਕੋਈ ਵੀ ਐਲਏ ਦਾ ਮੈਂਬਰ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲਏਗਾ। ਕਾਰਪੋਰੇਸ਼ਨ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ ਨਹੀਂ ਹੈ ਕਿਉਂਕਿ ਥੋੜ੍ਹੀ ਦੇਰ ਪਹਿਲਾਂ ਹੀ ਅਨਾਊਂਸ ਹੋਇਆ ਸੀ ਕਿ ਆਨਲਾਈਨ ਨਕਸ਼ੇ ਪਾਸ ਹੋਣਗੇ, ਸਿਸਟਮ ਵਧੀਆ ਹੋ ਜਾਏਗਾ, ਆਰਕੀਟੈਕਟ ਸਾਰੇ ਅੱਛੀ ਤਰੀਕੇ ਨਾਲ ਕੰਮ ਕਰ ਪਾਉਣਗੇ, ਆਰਕੀਟੈਕਟਸ ਨੂੰ ਪਾਵਰਾਂ ਦਿੱਤੀਆਂ ਜਾਣਗੀਆਂ, ਪਰ ਉਹ ਹੁਣ ਅਸੀਂ ਖਬਰਾਂ ਦੇ ਵਿੱਚ ਦੇਖਦੇ ਹਾਂ ਕਿ ਉਹ ਵੈਬਸਾਈਟ ਵੀ ਬੰਦ ਕਰ ਦਿੱਤੀ ਗਈ ਹੈ ਅਤੇ ਉਸ ਪਾਸੇ ਗੌਰਮੈਂਟ ਦਾ ਕੋਈ ਵੀ ਬੰਦਾ ਧਿਆਨ ਨਹੀਂ ਦੇ ਰਿਹਾ। ਅਸੀਂ ਉਹਨੂੰ ਹੀ ਵੋਟ ਕਰਾਂਗੇ ਜਿਹੜਾ ਪ੍ਰੋਮਿਸ ਕਰੇਗਾ ਕਿ ਲੁਧਿਆਣੇ ਦੇ ਵਿੱਚ ਇਲੀਗਲ ਬਿਲਡਿੰਗ ਨੂੰ ਬਣਾਉਣ ਤੋਂ ਰੋਕਣ ਵਾਸਤੇ ਅਸੀਂ ਉਹਨਾਂ ਦੀ ਸਹਾਇਤਾ ਕਰਨ ਨੂੰ ਤਿਆਰ ਹਾਂ, ਪਰ ਐਟਲੀਸਟ ਉਹ ਸਾਨੂੰ ਪਾਵਰਾਂ ਤਾਂ ਦੇਣ, ਆਰਕੀਟੈਕਟਸ ਨੂੰ ਐਮਪਾਵਰ ਕਰਨ ਕਿ ਤੁਸੀਂ ਇਲੀਗਲ ਬਿਲਡਿੰਗ ਨੂੰ ਸਰਟੀਫਾਈ ਕਰ ਦਿਓ ਅਤੇ ਅਸੀਂ ਅਗਲੇ ਦਿਨ ਹੀ ਉਸ ਚੀਜ਼ 'ਤੇ ਐਕਸ਼ਨ ਲਵਾਂਗੇ, ਪਰ ਸਾਨੂੰ ਉਹ ਦਿਖਾਈ ਨਹੀਂ ਦਿੰਦਾ। ਜੇ ਕੋਈ ਪਾਰਟੀ ਸਾਨੂੰ ਇਸ ਤਰ੍ਹਾਂ ਦਾ ਪ੍ਰੋਮਿਸ ਕਰਦੀ ਹੈ ਤਾਂ ਪੂਰੇ ਆਰਕੀਟੈਕਟ ਐਸੋਸੀਏਸ਼ਨ ਉਹਨਾਂ ਦੇ ਨਾਲ ਖੜੀ ਹੈ ਔਰ ਅਸੀਂ ਉਸ ਹਿਸਾਬ ਨਾਲ ਵੋਟ ਕਰਾਂਗੇ।